जी चौकी सरदार जी थोड़े चैनल के जरिए जी मतलब कि उन्होंने एक बेनती करना रिक्वेस्ट करना जी भी बहुत वधिया हुण तक उन्होंने घोड़िया ने घोड़िया का काम करे जी आपां ने घोड़िया का कोई विवाद नहीं खड़ा करना हाँ इहदा कोई सिरा नहीं बैठ का हाँ जी ठीक है इन्हें कितने नहीं मुकना हाँ जी सो मैं उन्होंने कहना भी उन्होंने ठंडे दिमाग में बैठ के सोच के ये गल इनू आपां इनू कोई विवाद ना बनाइए जिहड़ी नौजवान पीढ़ी या नवे बंदे उन्हें कन्फ्यूजन पैदा हो रही है हाँ जी भी इनू आपां किसी ताही इन्हें गल ने टप होना भी तुम भी इन्हें अपना कोई वधिया सोचो जिम्मे पहला तो उदा ही कम करो जो नुकसान नुकसान दसो हाँ और हरेक इंडस्ट्री के चार बंद चंगे चार बंद माड़े तो होंगे ही ने कोई कही भी कोई दुध का तोता हर किसी काम च नहीं है पर अपना सारे एक रस्से नहीं बन सकते भी भाई सारी फुकरे ने जां सारी गपौड़ी ने आप नहीं कह सकते माड़ी गल है बहुत ज्यादा जे किसी ने कोई कोई माड़ी गल जाए जे किसी का कोई उन्होंने गलत लगे तो उन्होंने नाम लैके जां उन्होंने फार्म से जाके उन्होंने जरूर कह सकते पंजे उंगली एक बराबर थोड़ा जे हुण तुसीं मतलब कि किसी बंदे नूं फुकरे कहो किसी ने टेंट ला लिया जां कोई गल ये गल उन्होंने शोभा नहीं दिंदी हाँ जी ठीक है देखो काम आ जे कोई कोई भी काम आ हुण उहदे टाइम लगता है जिहड़े घोड़े आ असीं आ जिहड़ा घोड़ा खड़ा गुस्ताव तुहाडे सामणे आ साडे घर दा बच्चा दो पहला तमूर और दूजा काला जादू बेचे हाँ जी ठीक है जी हाँ जी आ घोड़ा थोड़े सामने आ पैंट इंच हाइट आ कोई बंदा फीता लाके देख ले जिहड़ी झूठ वाली कदे जिंदगी च कदे नहीं करी ठीक है इहदे मतलब कि सानू ऑफर भी चंगी हुई है घोड़े की पैसों की पर हम साढ़े को अभी नहीं मतलब कि इनू चाहते भी असं देना भी पर जे हूँ ये तीजा बच्चा साढ़े को समझ च जानी जी सिरे आया ठीक है फिर टाइम तो लगता ही टाइम तो लगता ही कोई टाइम से घोड़ी उस टाइम बेचण लगे थी हाँ जी समझते हैं कई चंगे चंगे घोड़े वाले के घर सान घोड़ा नहीं पैदा होंगे हाँ जी ये गलों का कोई वो नहीं है आप देखो घोड़े करोड़ा घोड़ा 50,000 का भी आ घोड़ा करोड़ का भी आ घोड़ा 50 लाख का भी आ जी ये बंदे ने अपनी मतलब कि हैसियत मतलब के खरीदना जी जिह जी चीज़ होगी उही उन्हें बेचना है जी 50,000 की हूँ कोई 50 लाख की खरीद नहीं लगेगा बिल्कुल जी एडा न्याणा का कोई नहीं एक वीरे ने गल कही कहते भी हूँ वीरे तो मैं देखा 2019 तो वीरे ने चैनल शुरू किया 2019 तो लगे 2023 चार साल बनते हैं कहते भी जेडे घोड़ा इंडस्ट्री के लोग ने कहते हैं भी करोड़ों का घोड़ा जोड़ा बिकता भी साडा मेरा 50 लाख का जी मेरा 30 लाख का जी भी उन्होंने देख के नवे मुंडे ने जोड़े वो फस जाते हैं तो मैं नहीं चाहता कोई नवा मुंडा फहा लाए मैं नहीं चाहता कोई नवा मुंडा इस काम के आके अपने प्यो न कहे भी भाई मेरे तो मैं 30 लाख दे मैं घोड़ा मैं लैना जा मैं 10 लाख दे मैं एक घोड़ी रखनी है भी ये काम वो कहें भी मैं ही वीडियो मेरे पाने का कारण यह आ तुसी थोड़े निगाह दे कोई हुण तक कहे जाया भी जे किसे बंदे ने कोई घोड़ा रख्या होवे जां कोई घोड़िया दे किते च आया होवे उन्हें कदे सुसाइड अटैम्प्ट कर लिया होवे थोड़े सुनने दे विच कदे आया होवे ऐसा कुछ नहीं मेरे सुनने तां नहीं आया हाँ जी कोई इहो जी गल जी बाकी नाले मैं एक गल इह कहना है भी वीर ने इन्ना लम्मा घोड़िया दी इंटरव्यू करियां है फिर स्टार्टिंग ते ही कोई गल करनी सी हाँ जे उन्हां नूं पूरा पारखू सब समझदा गल हाँ ठीक है जिहड़ी गल समाज च करनी आलोचना करनी बनती है उहदी करो हाँ जी मैं नहीं कहिंदा भी लोक खुद आप भी है नहीं कांटा लिया कोल कांटा नामी घोड़ा से हाँ ठीक है साढ़े को 41 लाख रुपए का लिया पूरा 53 लाख रुपये का बेचा वह एक पैसे का भी कोई झूठ नहीं आ मेरा मुंडा खड़ा जी कसम खा के कहना मैं वाहू घोड़ा 50,000 का भी आ घोड़ा करोड़ का भी आ घोड़ा 50 लाख का भी आ जी मेलिया से घोड़िया घोड़े लै जाते हैं अपने वो 8-9 लद के लै जाते हैं तो 8-9 ही लद के मोड़ लिया घोड़े रखने वाले हैं कोई बोले कोई ना बोले लोगों के मन से गहरी सट लगी इस गल अखीर में आपको तत् क्ढीए हाँ जी तत् तो यह निकलता ना वो बंदा लालचे फस गया थोड़े निगाह के कोई हूँ तक कह जाया भी जे किसी बंद ने कोई घोड़ा रख्या होवे जां कोई घोड़िया के किते च आया होवे उन्हें कदे सुसाइड अटैम्प्ट कर लिया होवे 50,000 की हूँ कोई 50 लाख की खरीद नहीं लगेगा बिल्कुल जी आ शौकी सरदार ने बड़ा सोहना काम किया भी उन्हें घोड़े वाला की पोल खोलती मतलब कि किसी बंद फुकरे कहो किसी ने टेंट ला लिया या कोई गल यह गल उन्होंने शोभा नहीं दिंदी दे गया गाह किसी को जाके भावों करोड़ों का हो जाए भावें लखा घोड़िया झूठे आ पहला जड़े चंगे चंगे हूँ घोड़िया चा बंदे बिट्टू पमाल हो गया होर कई बंदे आ पहला नॉर्मल बंदे ही घोड़िया का जोड़ा बिजनेस वो करोड़ों तो पार है ये कोई कोई दो राय नहीं है एकदम तुम यह शौक तो सट मारने वाली गल हाँ हूँ दारा हरेक घर का नहीं जम जाना बिल्कुल दलवाग जगत दूर की आम बच्चिया चार चार पांच लख रुपये की रूटीन बिकती नाले घोड़ा जमदा मुकद्दरा नाल जी एकदम पहला तो आप घोड़िया इंटरव्यू भीर करता रहा इन्ना लम्मी हाँ जी हूँ एकदम आप आके आप कह दी इन्ने लख के बेचते तो इन्ने लख के ले ले भी वह अज भी आराम जे कि बंद ने 2-2.5 करोड़ रुपए का घोड़ा तो हस के आ जिन्हें भी घोड़ा इंडस्ट्री के बंद ने सारे गपौड़ी ने बहुत व्डे पद्धर का झूठ बोलते हैं फिर तो कोई बंदा करता भावें डंगर बच्चे की करता होवें कोई कुत्तियां का व्यापारी होगा सोहने लैवल से करता भावें घोड़िया का करता हो मैं फेसबुक से मैसेज कर ले फेसबुक से अपना सेम चैनल आ मुसाफिरबाज सिंह इंस्टाग्राम हाँ जी वाहेगुरू जी का खालसा वाहेगुरू जी की फतेह अज आप ना गल करनी घोड़िया के कद की ना गल करनी घोड़िया के नसल की अज आप गल करनी घोड़े करोड़ों के बिकते हैं सचा जां झूठा अज आप आए पिंड कलेरा तजिंदर सिंह जी बिल्लू पिंड के सरपंच भी रह चुके हैं
ਅਤੇ ਸਰਪੰਚ ਸਾਹਿਬ ਨਾਲ ਅੱਜ ਗੱਲਬਾਤ ਕਰਾਂਗੇ ਇਸ ਟੋਪਿਕ 'ਤੇ ਵੀ ਜਿਹੜੇ ਸੱਚ ਆ ਇਹ ਵੀ ਜਿਹੜੇ ਘੋੜੇ ਨੇ ਇਹ ਕਰੋੜਾਂ ਦੇ ਹੈਗੇ ਨੇ ਜਾਂ ਬਸ ਇਹ ਹਵਾ ਦੇ ਵਿੱਚ ਤੀਰ ਛੱਡੇ ਜਾ ਰਹੇ ਨੇ। ਅਤੇ ਬਹੁਤ ਬਹੁਤ ਸਵਾਗਤ ਆ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ ਵੀ ਬਾਜ ਸਿੰਘ ਜੀ ਸਾਡੇ ਇੱਥੇ ਪਹੁੰਚਣ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਅਸੀਂ। ਧੰਨਵਾਦ ਜੀ। ਅਤੇ ਬਾਕੀ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਹੈ ਘੋੜਿਆਂ ਦੇ ਸੰਬੰਧੀ ਵੀ ਕਰੋੜਾਂ ਦੇ ਵਿਕਦੇ ਨੇ ਜਾਂ ਨਹੀਂ ਵਿਕਦੇ ਜੀ, ਇਹ ਵਿਵਾਦ ਵੈਸੇ ਸ਼ੁਰੂ ਹੋਇਆ ਆਪਣੇ ਸੁਖਵਿੰਦਰ ਸਿੰਘ ਆ ਜਿਹਨਾਂ ਦਾ ਚੈਨਲ ਚੱਲਦਾ ਸ਼ੌਂਕੀ ਸਰਦਾਰ। ਹਾਂ ਜੀ ਹਾਂ। ਵੈਸੇ ਉਹਨਾਂ ਦੀ ਆਵਾਜ਼ ਬੜੀ ਸੋਹਣੀ ਆ ਜੀ, ਘੋੜਿਆਂ ਬਾਰੇ ਉਹਨਾਂ ਨੇ ਕੰਮ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਕੀਤਾ, ਪਿੱਛੇ ਕਾਫੀ ਅਰਸੇ ਤੋਂ ਕਰ ਰਹੇ ਨੇ। ਹਾਂ ਜੀ। ਚੰਗੇ ਚੰਗੇ ਘੋੜੇ ਸਾਰੇ ਫਲਮਾਏ ਨੇ ਉਹਨਾਂ ਨੇ ਜੀ, ਅਤੇ ਟੂਰਨਾਮੈਂਟਾਂ 'ਤੇ ਵੀ ਗਏ ਨੇ। ਹਾਂ ਜੀ। ਸੋ ਜਿਹੜਾ ਉਹਨਾਂ ਦੀ ਇੰਟਰਵਿਊ ਦੇਖੀ ਆ ਮੈਂ, ਉਹ ਦੇਖ ਕੇ ਮੈਨੂੰ ਵੀ ਮਹਿਸੂਸ ਹੋਇਆ ਥੋੜ੍ਹਾ ਜਿਹਾ ਜੀ, ਵੀ ਜਿਹੜੀਆਂ ਇਹ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀ। ਬਿਲਕੁਲ ਜੀ। ਆਪਾਂ ਇੱਕ ਗੱਲ ਦੇ ਵਿੱਚ ਸਾਰਿਆਂ ਨੂੰ ਲਵੇਟ ਦਈਏ। ਹਾਂ ਜੀ। ਆਪਾਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੀ ਮੈਂ ਸ਼ੌਂਕੀ ਸਰਦਾਰ ਵੀਰ ਨੂੰ ਇੱਕ ਰਿਕੁਐਸਟ ਕਰੂੰਗਾ। ਹਾਂਜੀ। ਵੀ ਤੁਸੀਂ ਘੋੜਿਆਂ ਵਾਸਤੇ ਇੰਨਾ ਪਹਿਲਾਂ ਕੰਮ ਕੀਤਾ ਜੀ, ਵੀ ਜੇ ਤੁਸੀਂ ਆਪਣੀ ਗੱਲ 'ਤੇ ਥੋੜ੍ਹੀ ਨਜ਼ਰਸਾਨੀ ਕਰੋ। ਹਾਂਜੀ। ਮੈਂ ਇਹ ਨਹੀਂ ਕਹਿੰਦਾ ਵੀ ਉਹ ਟੋਟਲੀ ਝੂਠ ਬੋਲ ਰਿਹਾ। ਬਿਲਕੁਲ ਜੀ। ਵੀ 100% ਉਹ ਗਲਤ ਕਹਿ ਰਿਹਾ। ਇਹ ਵੈਸੇ ਇਹ ਕੰਮ ਸਾਰਿਆਂ ਫੀਲਡਾਂ 'ਚ ਚੱਲਦਾ, ਚੋ ਮੱਝਾਂ ਦਾ ਲੈ ਲਓ ਚਾਹੇ ਕੋਈ ਹੋਰ ਬਿਜ਼ਨਸ ਆ, ਇਹ ਕੰਮ ਝੂਠ ਸੱਚ ਸਭ 'ਚ ਚੱਲਦਾ। ਹਾਂਜੀ। ਸੋ ਬਾਕੀ ਰਹੀ ਘੋੜਿਆਂ ਦੀ ਗੱਲ ਜੀ, ਹੁਣ ਮੈਂ ਹੁਣ ਤੱਕ 3 ਇੰਟਰਵਿਊਆਂ ਮੇਰੀਆਂ ਦੋ ਪ੍ਰਦੀਪ ਨੇ, ਇੱਕ ਤੁਸੀਂ ਕਰੀ ਆ। ਹਾਂਜੀ। ਜਾਂ ਲਾਸਟ 'ਚ ਸਵਾਲ ਪੁੱਛਦੇ ਨੇ ਵੀ ਤੁਸੀਂ ਮਤਲਬ ਕਿ ਸਮਾਜ ਨੂੰ ਜਾਂ ਬੱਚਿਆਂ ਨੂੰ ਕੋਈ ਸੇਧ ਦੇਣੀ ਚਾਹੁੰਦੇ ਆ। ਹਾਂਜੀ। ਤਾਂ ਮੇਰਾ ਉੱਤਰ ਇਹ ਹੁੰਦਾ ਬਈ ਕਿਸੇ ਬੰਦੇ ਨੂੰ ਬਿਜ਼ਨਸ ਸਮਝ ਕੇ ਘੋੜਿਆਂ 'ਚ ਨਹੀਂ ਆਉਣਾ ਚਾਹੀਦਾ। ਹਾਂਜੀ। ਸ਼ੌਂਕ ਨਾਲ ਆਉਣਾ ਚਾਹੀਦਾ। ਪਿਛਲੀ ਵਾਰ ਵੀ ਆਪਾਂ ਜਦੋਂ ਵੀਡੀਓ ਭਰੀ ਸੀ ਤੁਸੀਂ ਉਦੋਂ ਇਹੀ ਕਿਹਾ ਸੀ, ਸ਼ੌਂਕ ਜਨੂਨ ਬਾਅਦ 'ਚ ਬਿਜ਼ਨਸ 'ਚ ਬਦਲ ਜਾਵੇ ਜੀ, ਉਹਦੇ ਬਹੁਤ ਆਧਾਰ ਨੇ। ਹਾਂਜੀ। ਕਈ ਬੰਦੇ ਮੈਨੂੰ ਇੰਟਰਵਿਊ ਦੇ ਕੇ ਫੋਨ ਕਰਦੇ ਸੀ ਘੋੜਾ ਲੈਣਾ, ਘੋੜਾ ਕਿੰਨੇ ਦਾ ਮਿਲਦਾ ਜੀ? ਮੈਂ ਕਹਿੰਦਾ ਵੀ ਘੋੜਾ 50,000 ਰੁਪਏ ਦਾ ਵੀ ਆ ਜੀ, ਘੋੜਾ 50 ਲੱਖ ਦਾ ਵੀ ਆ ਜੀ। ਠੀਕ ਆ ਜੀ। ਮੇਨ ਗੱਲ ਦੇਖੋ ਜੀ, ਐਂ ਆ ਵੀ ਆਪਾਂ ਹੁਣ ਗੱਲ ਕਰੀਓ, ਤੁਸੀਂ ਜਿਵੇਂ ਕਿ ਮੈਂ ਵੈਸੇ ਸ਼ੌਂਕੀ ਸਰਦਾਰ ਵੀਰ ਤੋਂ ਹੀ ਇੰਸਪਾਇਰ ਹੋ ਕੇ ਘੋੜਿਆਂ ਦੀ ਵੀਡੀਓ ਕਰਨ ਲੱਗਿਆ ਸੀ ਤੁਹਾਡੇ ਕੋਲ। ਮੈਂ ਪਿਛਲੀ ਵਾਰੀ ਕਰਕੇ ਗਿਆ ਵੀਡੀਓ, ਅਤੇ ਚਲੋ ਸੋਸ਼ਲ ਮੀਡੀਆ ਨਾਲ ਮੈਂ ਕਾਫੀ ਟਾਈਮ ਤੋਂ ਜੁੜਿਆ ਹੋਇਆ ਪਹਿਲਾਂ ਹੀ। ਠੀਕ ਹੈ। ਅਤੇ ਮੇਰੇ ਅੰਦਰ ਇੱਕ ਥੋੜ੍ਹਾ ਜਿਹਾ ਜਿਵੇਂ ਮੰਨ ਲਓ ਵੀ ਸੀਗਾ ਵੀ ਭਾਈ ਮੈਂ ਆਪਣੇ ਕਹਿ ਲਓ ਜਿਹੜਾ ਆਪਣਾ ਪੁਰਾਣਾ ਕਿੱਤਾ ਦੇਖਿਆ ਜਾਵੇ, ਆਪਣੀ ਪਛਤਾਈਨੀ ਸਵਾਰੀ ਤਾਂ ਇਹੀ ਆ ਜਿਹੜੀ ਪੁਰਾਣੀ ਚੱਲੀ ਆਉਂਦੀ ਆ, ਸ਼ਾਹੀ ਸਵਾਰੀ ਕਹਿ ਲਓ। ਹਾਂਜੀ ਹਾਂਜੀ ਹਾਂਜੀ। ਬਈ ਮੈਨੂੰ ਸ਼ੌਂਕ ਆ ਵੀ ਮੈਂ ਪੰਜਾਬ ਦੀਆਂ ਪੁਰਾਣੀਆਂ ਲੰਘ ਚੁੱਕੀਆਂ ਚੀਜ਼ਾਂ ਦੇ ਉੱਤੇ ਕੰਮ ਕਰਾਂ, ਉਹਨਾਂ ਬਾਰੇ ਜਾਣਾਂ ਅਤੇ ਜਿੰਨੇ ਆਪਣੇ ਦੇਖਣ ਵਾਲੇ ਸਰੋਤ ਨੇ ਉਹਨਾਂ ਨੂੰ ਦੱਸਾਂ। ਅਤੇ ਮੈਂ ਉਹਨਾਂ ਦੀ ਵੀਡੀਓ ਦੇਖੀ ਅਤੇ ਉਹਨਾਂ ਦੀ ਵੀਡੀਓ ਦੇਖਣ ਤੋਂ ਬਾਅਦ ਵਿੱਚ ਮੇਰੇ ਦਿਮਾਗ 'ਚ ਆਇਆ ਵੀ ਮੈਂ ਸਰਪੰਚ ਸਾਹਿਬ ਜੀ ਕੋਲ ਜਾਊਂਗਾ, ਵੀ ਨਾਲੇ ਤਾਂ ਮੈਂ ਆਪਣੀ ਜਿਹੜੀ ਆਪਣੀ ਕੀ ਪਤਾ ਮੈਂ ਹੀ ਗਲਤ ਸੋਚਦਾ ਹਾਂ ਜਾਂ ਜਿਹੜੇ ਲੋਕ ਨੇ ਉਹ ਗਲਤ ਸੋਚਦੇ ਹੋਣ, ਵੀ ਕੀ ਪਤਾ ਸ਼ੌਂਕੀ ਸਰਦਾਰ ਵੀਰ ਆ ਜਿਹੜਾ ਉਹ ਸਹੀ ਗੱਲ ਕਰਦਾ ਹੋਵੇ। ਅਤੇ ਮੈਂ ਉਸ ਹਿਸਾਬ ਨਾਲ ਤੁਹਾਡੇ ਨਾਲ ਗੱਲ ਕਰਨ ਆਇਆ ਸੀ। ਸ਼ੌਂਕੀ ਸਰਦਾਰ ਵੀਰ ਨੇ ਇੱਕ ਗੱਲ ਕਹੀ ਸੀਗੀ ਉਸ ਵੀਡੀਓ ਦੇ ਵਿੱਚ ਵੀ ਜਿਹੜੇ ਘੋੜੇ ਵਾਲੇ ਨੇ ਜਾਂ ਜਿਹੜੇ ਜਿੰਨੇ ਵੀ ਘੋੜਾ ਇੰਡਸਟਰੀ ਦੇ ਵਿੱਚ ਬੰਦੇ ਨੇ ਸਾਰੇ ਗਪੌੜੀ ਨੇ, ਬਹੁਤ ਵੱਡੇ ਪੱਧਰ ਦਾ ਝੂਠ ਬੋਲਦੇ ਨੇ, ਤੁਸੀਂ ਇਸ ਚੀਜ਼ ਨਾਲ ਕਿੰਨਾ ਕੁ ਸਹਿਮਤ ਹੋ? ਦੇਖੋ ਇਹ ਮੈਂ ਵੀ ਸੁਣਿਆ, ਮੈਨੂੰ ਵੀ ਦੁੱਖ ਲੱਗਿਆ ਇਸ ਗੱਲ ਦਾ ਜੀ, ਵੀ ਘੋੜਿਆਂ ਵਾਲੇ ਫੁਕਰੇ ਨੇ ਜੀ, ਘੋੜਿਆਂ ਵਾਲੇ ਮੰਡੀਆਂ 'ਚ ਜਾ ਕੇ ਏਡੇ ਏਡੇ ਟੈਂਟ ਲਾਉਂਦੇ ਨੇ। ਦੇਖੋ ਜੀ, ਜ਼ਮਾਨਾ ਇਹੋ ਜਿਹਾ ਆ ਗਿਆ ਜੀ, ਬੰਦੇ ਨੇ ਖਾਣੀ ਤਾਂ ਰੋਟੀ ਹੁੰਦੀ। ਬਿਲਕੁਲ ਜੀ। ਬਾਕੀ ਜਿਹੜਾ ਆਲੇ ਦੁਆਲੇ ਤਾਮ ਝਾਮ ਆ ਇਹ ਸਾਰੀ ਪਬਲਿਸਿਟੀ, ਪਬਲਿਸਿਟੀ ਬਿਲਕੁਲ ਜੀ। ਜਿਹੜਾ ਘੋੜਿਆਂ ਦਾ ਕੰਮ ਆ ਹਾਂਜੀ, ਇਹ ਵੀ ਮਤਲਬ ਕਿ ਹੋਰ ਕੰਟਰੀਆਂ ਦੇ ਵਿੱਚ ਵੀ ਆਪਣੇ ਬਰੀਡ ਬਚਾਉਣ ਵਾਸਤੇ ਬਹੁਤ ਕੁਝ ਲੋਕ ਕਰ ਰਹੇ ਨੇ। ਹਾਂਜੀ। ਜੇ ਹੁਣ ਕੋਈ ਚੰਗਾ ਕੰਮ ਕਰ ਰਿਹਾ, ਟੈਂਟ ਲਾ ਰਿਹਾ, ਉਹ ਆਪਣੇ ਸਿਰ ਤੇ ਲਾ ਰਿਹਾ। ਬਿਲਕੁਲ ਜੀ। ਘੋੜਿਆਂ ਨੂੰ ਪ੍ਰਮੋਟ ਕਰ ਰਿਹਾ। ਬਿਲਕੁਲ ਜੀ। ਇੱਕ ਗੱਲ ਹੋਰ ਜੀ, ਜੇ ਕੋਈ ਬੰਦੇ ਸ਼ੌਂਕੀ ਸਰਦਾਰ ਨੇ ਵੀ ਕੋਈ ਗੁਲਫਾ ਗੈਂਗ ਦਾ ਪਰਦਾਫਾਸ਼ ਕਰਿਆ ਸੀ ਸਭ ਨਾਲੋਂ ਪਹਿਲਾਂ, ਹਾਂਜੀ, ਉਹ ਤੋਂ ਬਾਅਦ ਇਹਦੀ ਡੇ ਬਾਈ ਡੇ ਦਾ ਕੰਮ ਉੱਤੇ ਆ ਗਿਆ। ਹਾਂਜੀ ਹਾਂਜੀ। ਸੋ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਘੋੜਿਆਂ ਦਾ ਕੰਮ ਆ, ਠੱਗੀ ਜੇ ਬੰਦਾ ਇੱਕ ਵਾਰੀ ਕਰ ਲੂਗਾ ਹਾਂਜੀ ਤਾਂ ਵਾਰ ਵਾਰ ਨਹੀਂ ਕਰ ਸਕਦਾ। ਬਿਲਕੁਲ ਜੀ। ਜਿਹੜੇ ਬੰਦੇ ਝੂਠ ਬੋਲਦੇ ਆ, ਮੈਂ ਮੰਨਦਾ ਉਹਦੀ ਗੱਲ ਨਾਲ ਸਹਿਮਤ ਹਾਂ ਜੀ, ਵੀ ਜਿਹੜੀ ਕੋਈ 5,000 ਦੀ ਚੀਜ਼ ਨੂੰ 50,000 ਦੀ ਦੱਸਣਾ ਉਹ ਮਾੜੀ ਆ ਜੀ, ਜੇ ਕਰਦੇ ਨੇ ਉਹਨਾਂ ਦਾ ਲੌਂਗ ਰਨ ਚੱਲਦਾ ਵੀ ਨਹੀਂ। ਬਿਲਕੁਲ ਜੀ। ਜਿਵੇਂ ਹੁਣ ਤੁਹਾਨੂੰ ਮੈਂ ਇੱਕ ਦੋ ਉਦਾਹਰਨਾਂ ਦਿੰਦਾ ਜੀ, ਰਾਜਸਥਾਨ ਦੇ ਵਿੱਚ ਸਵਾਈ ਸਿੰਘ, ਹਾਂਜੀ, ਠੀਕ ਆ, ਕੋਈ ਟਾਈਮ ਸੀ ਉਹ ਮੇਲਿਆਂ ਦੇ ਵਿੱਚ ਜਾ ਕੇ ਪੁਸ਼ਕਰ ਲੱਖ 2-2 ਲੱਖ ਦੇ ਵਛੇਰੇ ਵੀ ਵਿੱਚੇ ਉਹਨਾਂ ਨੇ। ਹਾਂਜੀ। ਫਿਰ ਕੋਈ ਟਾਈਮ ਇਹੋ ਜਿਹਾ ਵੀ ਆਇਆ ਜੀ, ਉਹਨਾਂ ਨੇ ਮਤਲਬ ਕਿ ਸ਼ੁਰੂਆਤ ਵੈਸੇ ਉਹਨਾਂ ਦੀ ਜਦੋਂ ਅਸੀਂ ਘੋੜਾ ਲਿਆ ਸੀ ਕਾਲਾ ਕਾਂਟਾ 41 ਲੱਖ ਰੁਪਏ ਦਾ ਲਿਆ ਸੀ ਉਹ ਤੋਂ। ਅੱਛਾ ਜੀ। ਹਾਂ, ਉਦੋਂ ਬਾਅਦ ਉਹਨਾਂ ਨੇ 2-3 ਨਾਮੀ ਘੋੜੇ ਦੇਵ ਜੀ, ਠੀਕ ਆ ਜੀ, ਦੂਜਾ ਸਪਤਾਸ਼ ਕਰੋੜ ਦੇ ਉੱਤੇ ਉੱਤੇ ਵੇਚਿਆ ਜੀ। ਅੱਛਾ ਜੀ। ਹਾਂ ਦੋਸਤ, ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਸਰਪੰਚ ਸਾਹਿਬ ਜੀ ਕੋਲੇ ਪਹਿਲਾਂ ਕਾਲਾ ਕਾਂਟਾ, ਮੈਂ ਪਹਿਲਾਂ ਵੀਡੀਓ ਕਰੀ, ਮੈਂ ਉਹਦੇ 'ਚ ਵੀ ਦੱਸਿਆ ਕਾਲਾ ਕਾਂਟਾ ਸਰਪੰਚ ਸਾਹਿਬ ਜੀ ਕੋਲੇ ਅੱਜ ਤੋਂ 5-6 ਸਾਲ ਪਹਿਲਾਂ ਆਇਆ ਸੀ, ਅਤੇ ਇਹ ਕਹਿ ਲਓ ਵੀ ਜਿਹੜੇ ਪੁਰਾਣੇ ਓਨਰ ਨੇ ਕਾਲੇ ਕਾਂਟੇ ਦੇ ਉਹ ਇਹ ਸਰਪੰਚ ਸਾਹਿਬ ਜੀ ਆਪ ਨੇ, ਅਤੇ ਇਹ ਖੁਦ 43 ਲੱਖ ਰੁਪਏ ਦਾ ਜੀ ਕਹਿੰਦੇ, 43 ਲੱਖ ਦਾ, 43 ਲੱਖ ਰੁਪਏ ਦਾ ਜਿਹੜਾ ਘੋੜਾ ਇਹਨਾਂ ਨੇ ਖਰੀਦਿਆ ਸੀ, ਅਤੇ ਆਪਾਂ ਫਿਰ ਵੇਚਿਆ ਕਿੰਨਾ ਦਾ ਸੀਗਾ ਜੀ? 53 ਲੱਖ ਰੁਪਏ ਦਾ ਵੇਚਿਆ। ਅਤੇ ਦੇਖੋ
ਜੇ ਕਿਸੇ ਬੰਦੇ ਨੇ 2-2.5 ਕਰੋੜ ਰੁਪਏ ਦਾ ਘੋੜਾ ਤਾਂ ਉਹ ਹੱਸ ਕੇ ਆ। ਹਾਂ ਜੀ, ਤੇ ਦੇ ਲਓ ਵੀ ਜਣ ਦੀ ਤੁਸੀਂ ਉਸ ਘੋੜੇ ਨੂੰ ਪਹਿਲਾਂ ਆਪਣੇ ਫਾਰਮ ਤੇ ਰੱਖਿਆ, ਆਪਾਂ ਨੇ 2-3 ਸਾਲ ਆਪਣੇ ਕੋਲ ਰਿਹਾ, ਤੁਹਾਨੂੰ ਉਹਦੀ ਕੁਆਲਿਟੀ ਦਾ ਵੀ ਪਤਾ ਤੇ ਆਪਣਾ ਇਹ ਵੀ ਉਸੇ ਬਲੱਡ ਲਾਈਨ ਦਾ ਆਪਣਾ ਗੁਫਤਾਬ ਵੀ ਉਹਦਾ ਹੀ ਮੈਨੂੰ ਦਾ ਪੁੱਤਰ ਆ, ਤੁਸੀਂ ਸ਼ਾਇਦ ਦੱਸਿਆ ਸੀ ਪਿਛਲੀ ਵੀਡੀਓ 'ਚ ਨਾ ਜੀ, ਤੇ ਜਣ ਦੀ ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ ਵੀ ਮੇਰਾ ਪੂਰਾ ਝੂਠ ਨਹੀਂ, ਘੋੜਿਆਂ ਦਾ ਜਿਹੜਾ ਬਿਜ਼ਨਸ ਉਹ ਕਰੋੜਾਂ ਤੋਂ ਪਾਰ ਹੈਗਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਪਰ ਉਹਦੇ ਲਈ ਮਿਹਨਤ ਕਰਨੀ ਪੈਂਦੀ ਆ। ਜਿਹੜੇ ਬੰਦਿਆਂ ਨੇ ਜੀ ਘੋੜੇ ਮਹਿੰਗੇ ਵੇਚੇ ਨੇ ਜੀ, ਉਹਨਾਂ ਦਾ ਪਿੱਛੇ ਬਹੁਤ ਬੜੀ ਉਹਨਾਂ ਦੀ ਮਿਹਨਤ। ਹਾਂ, ਮਿਹਨਤ ਦਾ ਹੁਣ ਤੁਸੀਂ ਥੋੜਾ ਚੈਨਲ ਚੱਲਦਾ, ਜਿਹੜਾ ਵਧੀਆ ਬੰਦਾ ਮਿਹਨਤ ਕਰੂਗਾ ਉਹਦਾ ਹੀ ਚੱਲਣਾ। ਹਾਂਜੀ ਬਿਲਕੁਲ। ਹੁਣ ਜੇ ਆਪਾਂ ਇੱਕਦਮ ਪਹਿਲਾਂ ਤਾਂ ਆਪਾਂ ਘੋੜਿਆਂ ਦੀ ਇੰਟਰਵਿਊਆਂ ਵੀਰ ਕਰਦਾ ਰਿਹਾ ਇੰਨਾ ਲੰਮੀਆਂ, ਹੁਣ ਇੱਕਦਮ ਆ ਕੇ ਆਪਾਂ ਕਹਿ ਦਈਏ ਤੁਸੀਂ ਨੁਕਸ ਕੱਢੋ ਜੀ, ਨੁਕਸ ਜਿੱਥੇ ਤੁਸੀਂ ਇੰਟਰਵਿਊ ਕਰਨ ਜਾਂਦੇ ਤੁਹਾਨੂੰ ਘੋੜੇ ਦੇ ਲੱਗਦਾ, ਤੁਸੀਂ ਮੌਕੇ ਤੇ ਕਹੋ ਵੀ ਤੁਸੀਂ ਇਹ ਗਲਤ ਬੋਲਦੇ ਹੋ, ਬਿਲਕੁਲ ਹਾਈਟ ਨਹੀਂ ਇੰਨੀ, ਠੀਕ ਆ, ਜਾਂ ਯਾਰ ਤੁਸੀਂ ਮੈਨੂੰ ਲੱਗਦੀ ਨਹੀਂ ਇੰਨੀ। ਹਾਂ ਜੀ, ਠੀਕ ਆ ਜੀ, ਇੰਟਰਵਿਊ ਕਰਨ ਤੋਂ ਪਹਿਲਾਂ ਵੀ ਤਾਂ ਆਪਾਂ ਬਹਿਨੇ ਆ ਬੰਦੇ ਨਾਲ। ਬਿਲਕੁਲ ਜੀ ਬਿਲਕੁਲ, ਸਵਾਲ ਜਵਾਬ ਤਾਂ ਪਹਿਲਾਂ ਹੀ ਤੈਅ ਹੁੰਦੇ ਨੇ ਆਪਾਂ ਕੀ ਕਰਨ ਵਾਲੇ ਹਰੇਕ ਦਿਨ। ਜਿਹੜੇ ਨਵੇਂ ਬੱਚੇ ਆ ਉਹ ਡਿਮੋਰਲਾਈਜ਼ ਜੀ ਹੁੰਦੇ ਆ, ਜੇ ਆਪਾਂ ਇੱਕਦਮ ਇੱਦਾਂ ਕੋਈ ਗੱਲ ਕਹਿ ਦਈਏ, ਆਪਾਂ ਬਿਨਾਂ ਕਿਸੇ ਪ੍ਰਣਾਮ ਤੋਂ ਗੱਲ ਕਹਿ ਦਈਏ ਜੀ। ਬਾਕੀ ਰਹੀ ਗੱਲ ਜੇ ਜਿਹੜਾ ਕੋਈ ਕੰਮ ਕਰਦਾ ਕੰਮ ਤਾਂ ਆਪਾਂ ਨੂੰ ਸਿਹਤ ਇਹ ਲੈਣੀ ਬਣਦੀ ਆ ਵੀ ਤੁਹਾਨੂੰ ਕਿਸੇ ਪਹਿਲਾਂ ਥੋੜ੍ਹਾ ਜਿਹਾ ਕੰਮ ਦੇ ਵਿੱਚ ਪੈ ਕੇ ਘਸ ਜਾਣਾ ਚਾਹੀਦਾ, ਘਸ ਜਾਣਾ ਚਾਹੀਦਾ, ਠੀਕ ਹੈ, ਫਿਰ ਤੁਹਾਨੂੰ ਕਿਸੇ ਘੋੜੇ ਨੂੰ ਹੱਥ ਪਾਉਣਾ ਚਾਹੀਦਾ। ਹਾਂ ਜੀ, ਠੀਕ ਹੈ, ਦੇਖਿਆ ਜਾਵੇ ਜਦੋਂ ਸ਼ੌਂਕੀ ਸਰਦਾਰ ਵੀਰ ਨੇ ਜਦੋਂ ਚੈਨਲ ਸ਼ੁਰੂ ਕਰਿਆ ਉਹਨੇ ਵੀ ਪਹਿਲਾਂ ਤਾਂ ਆਪਣੇ ਆਪ ਨੂੰ ਘਸਾਇਆ, ਤੇ ਜੇ ਅੱਜ ਉਹਦਾ ਨੌ ਬਣ ਗਿਆ ਤਾਂ ਉਹਨੂੰ ਲੋਕ ਸੁਣਦੇ ਨੇ, ਉਹਨੇ ਮਿਹਨਤ ਕੀਤੀ ਆ ਤਾਂ ਸੁਣਦੇ ਨੇ, ਤੇ ਜਿਵੇਂ ਉਵੇਂ ਘੋੜੇ ਦਾ ਕੰਮ ਹੈ ਵੀ ਜੇ ਅੱਜ ਆਪਾਂ ਘੋੜੇ 'ਤੇ ਜਿੰਨਾ ਮਿਹਨਤ ਕਰ ਲਾਂਗੇ ਕੱਲ ਨੂੰ ਉਹਦੀ ਵੈਲਿਊ ਜਾਂ ਉਹਦਾ ਮੁੱਲ ਉਨਾ ਹੀ ਵਧੂਗਾ, ਉਹ ਨਸਲ ਉਨੀ ਨਿਖਰ ਕੇ ਮੂਹਰੇ ਆ ਜਾਂਦੀ ਹੈ ਲੋਕਾਂ ਦੇ। ਮਿਹਨਤ ਗੱਲ ਤਾਂ ਆਪਾਂ ਘੋੜਿਆਂ ਦੀ ਕਰਦੇ ਹਾਂ ਜੀ, ਮੈਂ ਤੁਹਾਨੂੰ ਉਦਾਹਰਣ ਦਿੰਦਾ ਜੀ, ਅਸੀਂ ਮੈਂ ਲੁਧਿਆਣੇ ਤੋਂ ਕੁੱਤਾ ਲਿਆ ਰੋਟਵੈਲਰ ਜੀ, ਕਈ ਸਾਲਾਂ ਦੀ ਗੱਲ ਹੈ, 35,000 ਦਾ ਬੱਚਾ। ਹਾਂਜੀ, ਸਾਨੂੰ ਉਸ ਬੰਦੇ ਨੂੰ ਗਰੇਵਾਲ ਮਤਲਬ ਕਿ ਮਸ਼ਹੂਰ ਬੰਦਾ ਹੋਇਆ ਰੋਟ ਦਾ ਕੰਮ ਕਰਦਾ ਸੀ ਲੁਧਿਆਣੇ। ਅੱਛਾ ਜੀ, ਉਹਨੂੰ ਦੇਖ ਕੇ ਸਾਨੂੰ ਲੱਗਿਆ ਹਾਂਜੀ ਵੀ ਅਸੀਂ ਵੀ ਇਸ ਲਾਈਨ 'ਚ ਪੈ ਜਾਈਏ ਕੰਮ ਕਰ ਲਈਏ, ਕਿ ਅਸੀਂ 85,000 ਦੀ ਕੁੱਤੀ ਲਿਆਂਦੀ, ਇੱਕ 45,000 ਦੀ, ਠੀਕ ਆ, ਪਰ ਸਾਤੋਂ ਨਹੀਂ ਚੱਲਿਆ। ਹਾਂਜੀ, ਠੀਕ ਆ, ਅਸੀਂ ਇੱਕਦਮ ਇਹ ਮਤਲਬ ਕਿ ਉਹਦੇ ਜਾ ਕੇ ਵੀ ਆ 2-3 ਫੀਮੇਲ ਲੈ ਲੈਂਦੇ ਹਾਂ, ਇੱਕ ਰੱਖ ਲੈਂਦੇ, ਨਾ ਕਿਸੇ ਨੇ ਨਾਂ ਬਣਾਉਣਾ, ਕਿਸੇ ਮੁਕਾਮ 'ਤੇ ਜਾਣਾ, ਹੁਣ ਕਿਸੇ ਵੀ ਫੀਲਡ 'ਚ ਲੈ ਲਓ ਤੁਸੀਂ ਜੀ, ਜੇ ਕਿਸੇ 'ਚ ਘੋੜਿਆਂ ਦਾ ਚਾਹੇ ਕੋਈ ਡੋਗ ਰੱਖਦਾ ਜਾਂ ਕੋਈ ਹੋਰ ਕੰਮ ਆ, ਨਾਲੇ ਦੇਖੋ ਹੁਣ ਡੇ ਬਾਈ ਡੇ ਇੰਨਾ ਮਤਲਬ ਕਿ ਲੋਕ ਮਾਨਸਿਕ ਤੌਰ 'ਤੇ ਕਈ ਬੰਦੇ ਪਰੇਸ਼ਾਨ, ਘੋੜਿਆਂ ਨਾਲ ਬੰਦਿਆਂ ਨੂੰ ਸਕੂਨ ਮਿਲਦਾ ਵੀ ਸਾਡੀ ਗੁਰੂ ਮਹਾਰਾਜ ਦੀ ਸਵਾਰੀ ਰਹੀ ਆ ਇਹ, ਠੀਕ ਆ, ਸਾਡੇ ਜਰਨੈਲਾਂ ਨੇ ਯੋਧਿਆਂ ਨੇ ਜੰਗਾਂ ਵਿੱਚ ਵਰਤੇ ਆ, ਹਰੇਕ ਬੰਦਾ ਇਹਨਾਂ ਕੋਲ ਜਾ ਕੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਮਹਿਸੂਸ ਕਰਦਾ, ਹਰੇਕ ਬੰਦਾ ਚਾਹੁੰਦਾ ਆਮ ਆਪਣੀ ਯਾਰ ਜੇ ਘੋੜਾ ਰੱਖ ਲਈਏ ਕੋਈ ਮਾੜੀ ਮੋਟੀ ਸਵਾਰੀ ਹੋਊਗੀ, ਦੇਖ ਕੇ ਹੀ ਮਨ ਨੂੰ ਇਹ ਹੁੰਦਾ। ਬਾਕੀ ਜਿਹੜਾ ਉਹਨਾਂ ਦਾ ਰੇਟ ਆ ਜਾਂ ਗੱਲ ਇਹ ਆ, ਇਹਦਾ ਜਿਹੜਾ ਬੰਦਾ ਹੁਣ ਜੇ ਕੋਈ ਅਣਜਾਣ ਬੰਦਾ ਸਿੱਧਾ ਜਾ ਕੇ ਆਪਣੀ ਗਰਦਨ ਬਣਾ ਲਵੇ, ਉਹਦੇ ਤਾਂ ਫਿਰ ਕਿਸੇ ਦਾ ਕੋਈ ਕਸੂਰ ਨਹੀਂ। ਹਾਂਜੀ, ਇੱਕ ਨਾ ਸ਼ੌਂਕੀ ਸਰਦਾਰ ਵੀਰ ਨੇ ਮੈਂ ਇੰਟਰਵਿਊ ਦੇਖਦਾ ਸੀ, ਉਹਨੇ ਕਿਸੇ ਹੋਰ ਮੁੰਡੇ ਜਵਾਕ ਦੇ ਨਾਲ ਬੈਠ ਕੇ ਕਰੀ ਸੀਗੀ, ਅਤੇ ਉਹਦੇ 'ਚ ਵੀਰਾ ਕਹਿੰਦਾ ਵੀ ਜਿਹੜੇ ਵੱਡੇ ਘੋੜੇ ਵਾਲੇ ਨੇ, ਵੱਡੇ ਸਟੱਡ ਫਾਰਮ ਵਾਲੇ ਨੇ, ਉਹ ਕੀ ਕਰਦੇ ਨੇ ਮੇਲਿਆਂ 'ਤੇ ਘੋੜੀਆਂ ਘੋੜੇ ਲੈ ਜਾਂਦੇ ਨੇ ਆਪਣੇ, ਉਹ 8-9 ਲੱਦ ਕੇ ਲੈ ਜਾਂਦੇ ਨੇ ਅਤੇ 8-9 ਹੀ ਲੱਦ ਕੇ ਮੋੜ ਲਿਆਉਂਦੇ ਨੇ, ਵੀ ਮੰਨ ਲਓ ਵੀ ਉਹਨੂੰ ਉਹ ਦੇ ਤੇ ਉਹ ਤੋਂ ਆਪ ਲੈ ਲਏ, ਵੀ ਲੋਕਾਂ ਦੀ ਨਿਗਾਹ ਦੇ ਵਿੱਚ ਐਂ ਹੋ ਜਾਂਦਾ ਵੀ ਭਾਈ ਹਾਂ ਇਹਨਾਂ ਦਾ 1,00,000 ਦੇ ਵੇਚਤੇ ਅਤੇ 1,00,000 ਦੇ ਲੈ ਲਏ, ਵੀ ਉਹ ਹੁੰਦਾ ਕੁਛ ਵੀ ਨਹੀਂ, ਅਸਲ 'ਚ ਉਹ ਅਦਲਾ ਬਦਲੀ ਹੁੰਦੀ ਆ, ਤੁਸੀਂ ਉਹਦੇ ਬਾਰੇ ਕੀ ਕਹੋਗੇ ਵੀ ਇਹ ਸੱਚ ਹੈ ਜਾਂ ਕਿਵੇਂ ਆ? ਜਿਹਦੇ ਵੀ ਕਦੇ ਕੋਈ ਚੱਕਣਾ, ਹੁਣ ਪ੍ਰਦੀਪ ਨੇ ਇੰਟਰਵਿਊ ਕਰੀ ਪਿੱਛੇ, ਮੇਰੇ ਕੋਲ ਇੰਨੇ ਫੋਨ ਆਏ ਜੀ ਬਛੇਰੀਆਂ ਦੇ ਜਾਂ ਪੁੱਛਣ ਨੂੰ, ਜਾਂ ਅਸੀਂ ਰਾਜਸਥਾਨ ਤੋਂ ਘੋੜੀਆਂ ਲਿਆਉਂਦੇ ਹਾਂ। ਹਾਂਜੀ, ਠੀਕ ਆ, ਜਿਹੜਾ ਆਪਾਂ ਕਿਸੇ ਉਹ ਤੋਂ ਬਿਨਾਂ ਆਪਾਂ ਗੱਲ ਕਰੀਏ ਉਹਦਾ ਕੋਈ ਫਾਇਦਾ ਨਹੀਂ ਹੈਗਾ। ਹਾਂਜੀ, ਠੀਕ ਆ, ਬਈ ਆਪਾਂ ਕਿਸੇ ਨੂੰ ਉੱਦਾਂ ਹੀ ਕਹਿ ਦਈਏ ਵੀ ਇਹ ਕੋਈ ਵਿਕਦੇ ਨਹੀਂ, ਸਾਰਾ ਕੁਛ ਹੁੰਦਾ। ਜਿਹਦੇ ਵੀ ਕਦੇ ਕੋਈ ਚੱਕਣਾ, ਹੁਣ ਪ੍ਰਦੀਪ ਨੇ ਇੰਟਰਵਿਊ ਕਰੀ ਪਿੱਛੇ, ਮੇਰੇ ਕੋਲ ਇੰਨੇ ਫੋਨ ਆਏ ਜੀ ਬਛੇਰੀਆਂ ਦੇ ਜਾਂ ਪੁੱਛਣ ਨੂੰ, ਜਾਂ ਅਸੀਂ ਰਾਜਸਥਾਨ ਤੋਂ ਘੋੜੀਆਂ ਲਿਆਉਂਦੇ ਹਾਂ। ਹਾਂਜੀ, ਠੀਕ ਆ, ਜਿਹੜਾ ਆਪਾਂ ਕਿਸੇ ਉਹ ਤੋਂ ਬਿਨਾਂ ਆਪਾਂ ਗੱਲ ਕਰੀਏ ਉਹਦਾ ਕੋਈ ਫਾਇਦਾ ਨਹੀਂ ਹੈਗਾ। ਹਾਂਜੀ, ਠੀਕ ਆ, ਬਈ ਆਪਾਂ ਕਿਸੇ ਨੂੰ ਉੱਦਾਂ ਹੀ ਕਹਿ ਦਈਏ ਵੀ ਇਹ ਕੋਈ ਵਿਕਦੇ ਨਹੀਂ, ਸਾਰਾ ਕੁਛ ਹੁੰਦਾ। ਜਿਹੜਾ ਘੋੜਿਆਂ ਦਾ ਕੰਮ ਹੈ ਬਹੁਤ ਠਹਿਰਾਓ ਵਾਲਾ, ਇਹ ਮੱਝਾਂ ਗਾਵਾਂ ਵਾਲਾ ਨਹੀਂ ਵੀ ਅੱਜ ਮੱਝ ਲਿਆਂਦੀ ਦੂਜੇ ਦਿਨ ਅਸੀਂ ਵੇਚਦੀ ਜੀ। ਘੋੜਿਆਂ 'ਚ ਕਾਮਯਾਬ ਉਹੀ ਬੰਦੇ ਆ, ਠੀਕ ਆ, ਜਿਹੜੇ ਠਹਿਰਾਓ ਰੱਖ ਸਕਦੇ ਆ। ਅੱਜ ਘੋੜਾ ਤੁਹਾਡੇ ਕੋਲ ਸ਼ਾਇਦ ਸਾਲ ਵਿਕੇ ਨਾ, 2 ਸਾਲ ਨਾ ਵਿਕੇ, ਹਾਂਜੀ, ਠੀਕ ਆ, ਘਾਟਾ ਪਾ ਸਕਦਾ, ਵਾਧਾ ਕਰ ਸਕਦਾ, ਠੀਕ ਆ। ਇਹਦੇ ਵਿੱਚ ਇਹ ਨਹੀਂ ਹੈਗਾ ਵੀ ਮਤਲਬ ਕਿ ਇੱਕਦਮ ਇਹ ਤੁਸੀਂ ਕਹੋ ਵੀ ਇਹ ਵਿਕਦੇ ਨਹੀਂ ਹੈਗੇ। ਕਿੰਨੇ ਘੋੜੇ ਵਿਕੇ ਆ? ਹਾਂਜੀ, ਕਰੋੜਾਂ ਦੇ ਵਿਕੇ ਆ, ਲੱਖਾਂ ਦੇ ਵਿਕੇ ਆ, ਇਹ ਕੋਈ ਗੱਲ ਨਹੀਂ ਹੈ ਕਿ ਵੀ ਨਹੀਂ ਵਿਕੇ। ਇਹ ਗੱਲ ਕਰਨ ਨਾਲ ਆਪਾਂ ਇਹ ਘੋੜਿਆਂ ਦੀ ਦੁਨੀਆ ਨੂੰ ਮੈਂ ਤਾਂ ਇੱਕ ਐਂ ਸਮਝਦਾ, ਹੁਣ ਜਿਹੜੇ ਬੰਦਿਆਂ ਨੂੰ ਨਹੀਂ ਪਤਾ ਉਹ ਤਾਂ ਵਾਹ ਵਾਹ ਕਰੀ ਜਾਂਦੇ ਆ। ਹਾਂਜੀ, ਵੀ ਇਹ ਜੇ ਮਤਲਬ ਕਿ ਵੀਰ ਨੇ ਇੰਟਰਵਿਊ ਪਾਈ ਆ ਉਹਦੇ ਥੱਲੇ ਵੀ ਕਮੈਂਟ ਵੀ ਕਰਦੇ ਆ, ਜਦ ਉਹਨਾਂ ਨੂੰ ਜੇ ਅਸਲੀਅਤ ਦਾ ਪਤਾ ਨਹੀਂ ਹੈਗਾ। ਹਾਂਜੀ, ਆਮ ਰੂਟੀਨ 'ਚ ਜੀ, ਆਮ ਰੂਟੀਨ, ਜੇ ਕੋਈ ਕਾਂਟੇ ਦੀ ਜਾਂ ਕਿਸੇ ਹੋਰ ਵਧੀਆ ਘੋੜਿਆਂ ਦੀ, ਕਿਸੇ ਵੀ ਘੋੜੇ ਦੀ ਲੈ ਲਓ, ਰਵਾਗ ਜਾਂ ਕਿਸੇ ਦੀ ਹੋਰ ਦੀ, ਆਮ ਬੱਚੀਆਂ 4
ਅਦਲਾ ਬਦਲੀ ਆ ਉਹ ਆਪਸ ਚ ਪਿਆਰ ਆ, ਜਿਵੇਂ ਮੰਨ ਲਓ ਆਪਾਂ ਆਮ 100 ਚੀਜ਼ਾਂ ਅਦਲਾ ਬਦਲ ਲੈਂਦੇ ਹਾਂ ਆਪਸ ਚ ਭਾਈਚਾਰਕ ਤੌਰ ਤੇ, ਉਹ ਇਹ ਨੀ ਵੀ ਸਾਰੇ ਇਹੀ ਆ ਵੀ ਭਾਈ ਅਦਲਾ ਬਦਲੀ ਉਹ ਚੱਲਦੀ ਹੈ, ਵਪਾਰ ਦੇ ਵਿੱਚ ਨਫਾ ਨੁਕਸਾਨ ਵੀ ਹੁੰਦਾ ਤੇ ਆਪਸ ਚ ਪਿਆਰ ਦੇ ਵਿੱਚ ਲੋਕ ਨੇ ਜਿਹੜੇ ਉਹ ਜਿਵੇਂ ਕਹਿ ਲਓ ਵੀ ਬੱਚਾ ਤੁਸੀਂ ਲੈ ਲਿਆ ਉਹਨਾਂ ਨੇ ਤੁਹਾਨੂੰ ਦਿੱਤਾ, ਇਹ ਆਮ ਇਹਦਾ ਹਰ ਇੱਕ ਲਾਈਨ ਦੇ ਵਿੱਚ ਵੈਸੇ ਚੱਲਦਾ ਹੀ ਆਕਣ ਦਾ, ਨਾਲੇ ਘੋੜਾ ਜੰਮਦਾ ਮੁਕੱਦਰਾਂ ਨਾਲ ਜੀ, ਠੀਕ ਹੈ ਜੀ ਜੀ, ਕਿਹੜੇ ਕੋਈ ਕਿਸੇ ਨੂੰ ਕਹਿੰਦਾ ਵੀ ਤੁਸੀਂ ਕਿਸੇ ਕੰਮ ਚ ਕਰੋ, ਜੇ ਤੁਸੀਂ 10 ਘੋੜੇ ਤੁਹਾਡੇ ਘਰਾਂ ਜੰਮੇ ਬੱਚੇ ਜੰਮੇ ਆ ਜਾਂ 15 ਜੰਮੇ ਆ ਜੀ, ਹੁਣ ਦਾਰਾ ਹਰੇਕ ਦੇ ਘਰ ਤਾਂ ਨੀ ਜੰਮ ਜਾਣਾ, ਬਿਲਕੁਲ ਜੀ, ਠੀਕ ਆ, ਇਹ ਤਾਂ ਕੁਦਰਤੀ ਦੀ ਗੱਲ ਆ, ਕਈ ਵਾਰੀ ਜਿਹਦੇ ਘਰ ਸਾਨ ਘੋੜਾ ਹੁੰਦਾ ਉਹਦੇ ਘਰ ਬੱਚਾ ਨੀ ਪੈਦਾ ਹੁੰਦਾ, ਕਿਸੇ ਗਰੀਬ ਦੇ ਘਰ ਹੋ ਜਾਂਦਾ, ਹਾਂ ਜੀ, ਠੀਕ ਆ, ਬਿਲਕੁਲ, ਇਹ ਗੱਲ ਨਾਲ ਆਪਾਂ ਨਹੀਂ ਹੈਗੇ ਸਹਿਮਤ, ਠੀਕ ਹੈ ਜੀ, ਠੀਕ ਹੈ ਜੀ, ਅਤੇ ਆਪਣੀ ਜਿਵੇਂ ਹੁਣ ਮੇਨ ਆਪਾਂ ਗੱਲ ਕਰ ਲੈਂਦੇ, ਚਲੋ ਆਪਣਾ ਲਾਸਟ ਵਾਲਾ ਆਪਾਂ ਕਾਹਨੂੰ ਉਹ ਕਰਨਾ ਲੰਬੀ ਕਰਨੀ ਆ ਇੰਟਰਵਿਊ, ਜਿਵੇਂ ਹੁਣ ਆਪਣੇ ਕੋਲ ਪਹਿਲਾਂ ਕਾਲਾ ਕਾਂਟਾ ਰਹਿ ਕੇ ਗਿਆ ਅਤੇ ਉਸ ਤੋਂ ਬਾਅਦ ਵਿੱਚ ਆਪਣੇ ਕੋਲ ਗਫਤਾਬ ਹੁਣ ਜਿਹੜਾ ਆਪਣੇ ਕੋਲ ਘੋੜਾ ਚੱਲ ਰਿਹਾ, ਅਤੇ ਇਹਨਾਂ ਦੇ ਜਿਹੜੇ ਗਾਹਾਂ ਬੱਚੇ ਆਉਂਦੇ ਨੇ ਅੱਗੇ, ਉਹ ਬੱਚਿਆਂ ਦੀ ਜਿਹੜੀ ਕਿਉਂਕਿ ਆਪਾਂ ਇਹ ਕਹਿ ਲਈ ਆਪਣਾ ਗਫਤਾਬ ਆ, ਇਹਦੀ ਫੀਸ ਮਿਲਾ 30,000 ਸ਼ਾਇਦ 31,000, ਹਾਂਜੀ, ਇਹਨਾਂ ਦੇ ਜਿਹੜੇ ਗਾਹਾਂ ਆਉਣ ਵਾਲੇ ਬੱਚੇ ਨੇ ਜਾਂ ਜਿਵੇਂ ਘੋੜੀਆਂ ਕ੍ਰੋਸ ਹੁੰਦੀਆਂ ਨੇ ਉਹਨਾਂ ਦੀ ਕਿੰਨੀ ਕੁ ਗਾਹਾਂ ਵੈਲਿਊ ਹੁੰਦੀ ਆ ਜੀ ਆਪਾਂ ਇੱਕ ਆਮ ਤੌਰ 'ਤੇ ਅੰਦਾਜ਼ਾ ਲਾਈਏ, ਉਹ ਤਾਂ ਜਿਵੇਂ ਤੁਸੀਂ ਕਿਹਾ ਵੀ ਦਾਰਾ ਹਰ ਘਰ ਨਹੀਂ ਜੰਮਦਾ, ਪਰ ਇੱਕ ਐਵਰੇਜ ਲਾ ਕੇ ਚੱਲੀਏ ਆਪਾਂ ਵੀ ਭਾਈ ਇੰਨੇ ਕੁ ਤੱਕ ਜਿਹੜਾ ਘੋੜਾ ਜਾਂ ਬਛੇਰਾ ਵਿਕ ਜਾਂਦਾ। ਦੇਖੋ ਜੀ ਜੇ ਮਾਂ ਚੰਗੀ ਹੋਊਗੀ ਜੀ ਘੋੜਾ ਵੀ ਮਤਲਬ ਕਿ ਤਾਂ ਹੀ ਉੱਥੇ ਹੀ ਕੰਮ ਕਰੂਗਾ, ਹਾਂ ਜੀ, ਹਾਂ ਉਹਦੇ ਰੂਟੀਨ 'ਚ ਮਤਲਬ ਕਿ ਵਿਕਣੇ ਆ। ਹੁਣ ਤੁਸੀਂ ਇੱਕ ਹਿਸਾਬ ਲਾਓ ਜੀ, ਜੀ ਮੈਂ ਜਿਹੜਾ ਤਮੂਰ ਘੋੜਾ ਸੀ, ਹਾਂ ਜੀ, ਮੈਂ 90,000 ਦਾ ਵੇਚਿਆ ਸੀ ਬਛੇਰਾ ਉਹ। ਅੱਛਾ ਜੀ, ਠੀਕ ਆ ਜੀ, ਜਾਂ ਛੋਟਾ ਸੀ 90,000 ਦਾ ਵੇਚਿਆ, ਹਾਂ ਜੀ, ਠੀਕ ਆ, 10-11 ਮਹੀਨੇ ਦਾ ਸੀ ਉਹ, ਇੱਦਾਂ ਲੱਗਦਾ ਸੀ ਵੀ ਇਹਨੇ ਕੋਈ ਬਾਹਲਾ ਵਧੀਆ ਘੋੜਾ ਨਹੀਂ ਬਣਨਾ। ਅੱਛਾ ਜੀ, ਠੀਕ ਆ, ਹਾਂ ਜੀ, ਉਹ ਉੱਥੇ ਚਲੇ ਗਿਆ ਮਹਾਰਾਸ਼ਟਰਾ 'ਚ, ਹਾਂ ਜੀ, ਮਹਾਰਾਸ਼ਟਰਾ ਦੇ ਘੁੰਮ ਕੇ ਪੰਜਾਬ 'ਚ ਆ ਗਿਆ, ਹੁਣ ਮੋਗੇ ਕੋਲ ਮਤਲਬ ਕਿ ਚੱਲ ਰਿਹਾ, ਐਡਾ ਵਧੀਆ ਨਿਖਰਿਆ। ਹੁਣ ਮੈਂ ਪਰਸੋਂ ਚੌਥੇ ਦੀ ਫੇਰ ਪ੍ਰਦੀਪ ਦੇ ਇੰਟਰਵਿਊ ਦੇਖੀ ਆ, ਇੰਨੀਆਂ ਸੋਹਣੀਆਂ ਘੋੜੀਆਂ ਉੱਥੇ ਮੇਟ ਹੋ ਰਹੀਆਂ, ਠੀਕ ਆ, ਹਾਂ ਜੀ, ਤੇ ਦੂਜਾ ਮਤਲਬ ਕਿ ਕਾਲਾ ਜਾਦੂ ਵੇਚਿਆ ਉਹ, ਚਲੋ ਠੀਕ ਪੈਸਿਆਂ ਦੇ ਵੇਚਿਆ ਵਧੀਆ, ਠੀਕ ਆ, ਤੇ ਹੁਣ ਕਾਂਟਾ ਲਿਆਂਦਾ ਸੀ ਕੋਲ, ਕਾਂਟਾ ਨਾਮੀ ਘੋੜਾ ਸੀ, ਠੀਕ ਆ, ਸਾਡੇ ਕੋਲ 43 ਲੱਖ ਰੁਪਏ ਦਾ ਲਿਆਂਦਾ ਸੀ, ਪੂਰਾ 53 ਲੱਖ ਰੁਪਏ ਦਾ ਵੇਚਿਆ, ਉਹਦੇ 'ਚ ਇੱਕ ਪੈਸੇ ਦਾ ਵੀ ਕੋਈ ਝੂਠ ਨਹੀਂ। ਆ ਮੇਰਾ ਮੁੰਡਾ ਖੜਾ ਜੀ, ਕਸਮ ਖਾ ਕੇ ਕਹਿੰਦਾ ਮੈਂ, ਵਾਹਿਗੁਰੂ, ਹਾਂਜੀ, ਠੀਕ ਆ, ਇਹ ਤਾਂ ਕੋਈ ਉੱਤੇ ਗੱਲ, ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ, ਸਮਝਦੇ ਮੇਰੀ ਗੱਲ, ਕਈ ਬੰਦੇ ਮੈਨੂੰ ਫੋਨ ਕਰਨ ਲੱਗ ਗਏ ਜੀ ਤੁਸੀਂ ਘੱਟ, ਤੁਸੀਂ ਤਾਂ ਜੀ ਘੋੜਾ ਘੱਟ ਦਾ ਵੇਚਤਾ, ਤੁਸੀਂ ਤਾਂ 43 ਦਾ ਵੀ ਘੱਟ ਵੇਚਿਆ, ਠੀਕ ਆ, ਮੇਰਾ ਕਹਿਣ ਦਾ ਮਤਲਬ ਆਪਾਂ ਕਿਸੇ ਗੱਲ ਨੂੰ ਜੇ ਆਪਣੇ ਕੋਲ ਕੋਈ ਸਬੂਤ ਨਾ ਹੋਵੇ ਆਪਾਂ ਉਹਨੂੰ ਹਵਾ 'ਚ ਗੱਲ ਕਰੀਏ ਤਾਂ ਕੋਈ ਫਾਇਦਾ ਨਹੀਂ ਹੁੰਦਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਹਾਂ ਜੀ, ਨਹੀਂ ਠੀਕ ਗੱਲ ਹੈ, ਜਿਹੜੀਆਂ ਮਹਿੰਗੀਆਂ ਘੋੜੀਆਂ ਲੈ ਲਈਆਂ, ਦੋ ਤਿੰਨ ਘੋੜੀਆਂ ਚੰਗੀਆਂ ਵੇਚੀਆਂ, ਸਾਰਾ ਕੁਝ ਕਰਿਆ, ਪਰ ਮੈਂ ਇਹ ਮੈਂ ਅੱਜ ਵੀ ਕਹਿੰਦਾ ਜੀ ਤੁਹਾਡਾ ਤਾਂ ਚਲੋ ਸਾਡੇ ਨਾਲ ਪਿਆਰ ਆ, ਤੁਸੀਂ ਮੈਨੂੰ ਰਾਤ ਪੁੱਛਿਆ ਵੀ ਬਾਈ ਜੀ ਆਪਾਂ ਇਸ ਗੱਲ 'ਤੇ ਤੁਸੀਂ ਕੀ ਕਮੈਂਟ ਕਰਦੇ ਆ, ਆਪਾਂ ਇੰਟਰਵਿਊ ਕਰੀਏ, ਮੈਂ ਕਿਹਾ ਚਲੋ ਆ ਜਿਓ, ਅਸੀਂ ਨੌਜਵਾਨ ਬੱਚਿਆਂ ਨੂੰ ਹੁਣ ਵੀ ਕਹਿੰਦੇ ਹਾਂ, ਹਾਂਜੀ ਬਈ ਤੁਸੀਂ ਇਹਨੂੰ ਧੰਦੇ ਨੂੰ ਬਿਜ਼ਨਸ ਸਮਝ ਕੇ ਨਹੀਂ ਇਹਦੇ 'ਚ ਆਉਣਾ, ਹਾਂਜੀ, ਤੁਸੀਂ ਐਜ਼ ਏ ਸ਼ੌਂਕ ਸ਼ੁਰੂ ਕਰਦੇ ਆ, ਹਾਂਜੀ, ਸ਼ੌਂਕ ਦੇ ਵਿੱਚ ਹੁਣ 50 ਬੰਦੇ ਕੰਮ ਕਰੇ ਫਿਰਦੇ ਆ, ਜਿਹਦਾ ਜ਼ਿਆਦਾ ਵਧੀਆ ਆਊਗਾ ਜੀ, ਕੋਈ ਵਧੀਆ ਬੱਚਾ ਤਿਆਰ ਕਰ ਲੂਗਾ, ਘੋੜਾ ਤਿਆਰ ਕਰ ਲੂਗਾ, ਉਹਨੂੰ ਫਿਰ ਕੌਣ ਰੋਕ ਲੂਗਾ ਵਿੱਚ, ਹਾਂਜੀ ਬਿਲਕੁਲ ਜੀ, ਜਿਹਦੇ 20 ਗਾਹਕ ਹੋਣ, ਮੇਲਾ ਜਿੱਤਦਾ ਹੋਵੇ, ਉਹ ਬੰਦੇ ਕਹਿਣ ਵੀ ਅਸੀਂ ਖੜਾਉਣਾ, ਹਾਂਜੀ, ਵੀ ਸਾਡੇ ਘੋੜੇ ਦੇ ਰੀਬਨ ਬੰਨ ਹੋਵੇ, ਹਾਂਜੀ, ਪੈਸੇ ਤਾਂ ਮਿਲਣੇ ਹੀ ਮਿਲਣੇ, ਹਾਂਜੀ ਹਾਂ, ਜਿਵੇਂ ਹੁਣ ਤੁਸੀਂ ਕਹਿੰਦੇ ਸੀ 90,000 ਦਾ ਤਮੂਰ ਤੁਸੀਂ ਕਹਿੰਦੇ ਸੀ ਆਪਾਂ ਵੇਚਿਆ ਉਹ, ਤੇ ਉਹ ਵੀ ਵੀਰੇ ਨੇ ਇੱਕ ਗੱਲ ਕਰੀ, ਚਲ ਮੈਨੂੰ ਸਹੀ ਵੀ ਲੱਗੀ ਉਹ, ਕਿਤੇ ਨਾ ਕਿਤੇ ਜਿਵੇਂ ਕਹਿੰਦੇ ਵੀ ਜਿਹੜੇ ਛੋਟੇ ਸਟੱਡ ਫਾਰਮ ਨੇ ਜਾਂ ਜਿਨ੍ਹਾਂ ਦੇ ਘਰੇ 1-2 ਘੋੜੀਆਂ ਰੱਖੀਆਂ ਹੋਈਆਂ ਨੇ, ਉਹ ਕੀ ਕਰਦੇ ਨੇ ਉਹ 50,000 ਤੋਂ ਜਿਹੜੇ ਵੱਡੇ ਸਟੱਡ ਫਾਰਮ ਵਾਲੇ ਨੇ ਜਾਂ 60,000 ਦੇ, ਉਹਨਾਂ ਤੋਂ ਬਛੇਰੇ ਲੈ ਜਾਂਦੇ ਨੇ, ਫਿਰ ਬਾਅਦ 'ਚ ਉਹਨਾਂ ਨੂੰ ਉਹ 50-50 ਲੱਖ ਦੇ ਜਾਂ ਕਰੋੜਾਂ ਦੇ ਕਰਕੇ ਵੇਚਦੇ ਨੇ। ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਉਸ ਚੀਜ਼ ਦਾ ਕੋਈ ਦੁੱਖ ਹੈ ਵੀ ਭਾਈ ਤੁਸੀਂ ਉਹ ਜਿਹੜਾ ਘੋੜਾ ਉਸ ਟਾਈਮ ਇੰਨਾ ਸਸਤਾ ਵੇਚਤਾ ਤੇ ਹੁਣ ਉਹ ਇੰਨਾ ਮਹਿੰਗਾ ਹੋਇਆ ਪਿਆ, ਤੁਹਾਨੂੰ ਉਸ ਚੀਜ਼ ਦਾ ਕੋਈ ਆਪਣੇ ਆਪ ਤੋਂ ਕਦੇ ਹੁੰਦਾ ਵੀ ਯਾਰ ਜੇ ਕਿਤੇ ਮੈਂ ਰੱਖੇ ਲੈਂਦਾ, ਇੱਕ ਨਾ ਕਦੇ ਪਛਤਾਵਾ ਹੁੰਦਾ ਤੁਹਾਨੂੰ। ਦੇਖੋ ਜੀ ਗੱਲ ਐਂ ਆ ਜੀ, ਇਹ ਕਿੱਲੇ ਦੀ ਗੱਲ ਹੁੰਦੀ ਹੈ, ਹਾਂਜੀ, ਦੇਖੋ ਜਿਹੜਾ ਬਹੁਤਾ ਵਧੀਆ ਬੱਚਾ ਹੈ, ਹਾਂਜੀ, ਉਹ ਚਾਹੇ ਮਾਲਕ ਗਰੀਬ ਆ, ਘੋੜੇ ਨੇ ਨਹੀਂ ਦੇਖਣਾ ਜਿਹਦੇ ਘਰ ਜੰਮਣਾ ਵੀ ਗਰੀਬ ਆ ਕਿ ਅਮੀਰ ਆ, ਹਾਂਜੀ, ਉਹਦਾ ਮਾਲਕ ਵੀ ਉਹੀ ਆ ਜਿਹੜਾ ਉਹਦੀ ਦੇਖ ਰੇਖ ਕਰਦਾ, ਹਾਂਜੀ, ਠੀਕ ਆ, ਉਹ ਮਤਲਬ ਕਿ ਜਿੱਥੇ ਉਹਦਾ ਜਨਮ ਹੋਣਾ ਉੱਥੇ ਤਾਂ ਕੋਈ ਬੰਦਾ ਇਹ ਵੀ ਨਹੀਂ ਵੀ ਉਹਨੂੰ ਬਹੁਤ ਸਸਤੇ ਪੈਸਿਆਂ 'ਚ ਖਰੀਦ ਲੂਗਾ, ਹਾਂਜੀ, ਠੀਕ ਆ, ਹਾਂਜੀ, ਜਮਾਂ ਤਾਂ ਇਹ ਵੀ ਨਹੀਂ ਖਰੀਦ ਸਕਦਾ, ਉਹ ਫਿਰ ਅਨਾੜੀ ਬੰਦਾ ਹੋਊਗਾ, ਹਾਂਜੀ, ਜਿਹੜੇ ਬੰਦੇ ਘੋੜਿਆਂ 'ਚ ਉੱਠੇ ਆ ਪਹਿਲਾਂ, ਜਿਹੜੇ ਚੰਗੇ ਚੰਗੇ ਹੁਣ ਘੋੜਿਆਂ 'ਚ ਆ ਬੰਦੇ, ਬਿੱਟੂ ਪਮਾਲ ਹੋ ਗਿਆ, ਹੋਰ ਕਈ ਬੰਦੇ ਆ, ਪਹਿਲਾਂ ਨੋਰਮਲ ਬੰਦੇ ਹੀ ਸੀ, ਹਾਂਜੀ, ਠੀਕ ਆ, ਉਹਨਾਂ ਨੇ ਸਮਝ ਲਓ, ਉਹਨਾਂ ਤੋਂ ਫਿਰ ਅੱਜ ਕਿਵੇਂ ਬੰਦਾ ਕੋਈ ਸਸਤਾ ਘੋੜਾ ਖਰੀਦ ਲੂਗਾ, ਹਾਂਜੀ, ਫਿਰ ਬਾਕੀ ਗੱਲ ਰਹੀ ਕਿੱਲੇ ਦੀ, ਠੀਕ ਆ, ਹੁਣ ਆਪਾਂ ਕਹਿੰਦੇ ਨੇ ਵੀ ਉਹ ਚੀਜ਼ ਕੋਈ ਮੱਝ ਆ ਵੀ ਉੱਥੇ ਤਾਂ ਉਹ 50,000 ਦੀ, ਜੇ ਉਹਦੇ ਕਿੱਲੇ 'ਤੇ ਚਲੇ ਜਾਵੇ ਲੱਖ ਲੱਖ ਦੀ, ਹਾਂਜੀ, ਫਿਰ ਜਿਹਦਾ ਕਿੱਲਾ ਚੰਗਾ ਹੈ ਉਹਦੇ ਪਿੱਛੇ ਐਂ ਵੀ ਦੇਖੋ ਵੀ ਉਹਦੇ ਪਿੱਛੇ ਉਹਨੇ ਘਾਲਣਾ ਕੀ ਘਾਲੀ ਆ, ਹਾਂਜੀ, ਕਿੰਨਾ ਟਾਈਮ ਦਿੱਤਾ ਇਸ ਚੀਜ਼ ਨੂੰ, ਹਾਂਜੀ, ਠੀਕ ਆ ਜੀ, ਫਿਰ ਉਹ ਚੀਜ਼ ਦੀ ਉੱਥੇ ਜਾ ਕੇ ਪ੍ਰਮੋਸ਼ਨ ਵੀ ਤਾਂ ਹੁੰਦੀ ਆ, ਪ੍ਰਮੋਸ਼ਨ ਵੀ ਹੁੰਦੀ ਆ, ਹਾਂਜੀ, ਜਿਹੜਾ ਜਿੰਨਾ ਜਿੰਨਾ ਮਿੱਠਾ ਪਾ ਲਾਂਗੇ, ਗੁੜ ਪਾ ਲਾਂਗੇ, ਉਹਨੀ ਚਾਹ ਮਿੱਠੀ ਹੋ,
ਜਾਣਦੀ ਇਹ ਆ ਵੀ ਇਹਦਾ ਆਪਾਂ ਇਹ ਕਹਿ ਸਕਦੇ ਹਾਂ ਕੁੱਲ ਮਿਲਾ ਕੇ ਵੀ ਜੇ ਕੋਈ ਜਾਨਵਰ ਕਿਸੇ ਕੋਲੋਂ ਸਸਤਾ ਗਿਆ ਤਾਂ ਉਹਦੇ 'ਚ ਇਹ ਨਹੀਂ ਹੈਗਾ ਵੀ ਉਹਨੂੰ ਕੋਈ ਇਹਦੇ 'ਚ ਪਛਤਾਵੇ ਵਾਲੀ ਗੱਲ ਨਹੀਂ, ਉਹਦੀ ਜੋ ਕਿਸਮਤ ਸੀ ਉਹਨੂੰ ਉਹ ਦੇ ਗਿਆ, ਗਾਹਾਂ ਕਿਸੇ ਕੋਲ ਜਾ ਕੇ ਭਾਵੇਂ ਉਹ ਕਰੋੜਾਂ ਦਾ ਹੋ ਜਾਵੇ ਭਾਵੇਂ ਲੱਖਾਂ ਦਾ ਹੋ ਜਾਵੇ ਉਹ ਉਹਦੀ ਕਿਸਮਤ ਹੈ। ਮੈਂ